ਇੱਕ ਬੰਦੇ ਦੇ ਘਰ ਨੂੰ ਬਾਹ ਲੱਗ ਗਈ ਨਾ ਸਰ, ਤੇ ਮਹੀਨੇ ਬਾਅਦ ਕੋਈ ਦੋਸਤ ਨੂੰ ਪਤਾ ਲੱਗੋ ਸੋਈ ਵਾਂਜੜਾ ਸੋ ਗੱਲਾ ਲਾ, ਬੜਾ ਅਫਸੋਸ ਲੱਗਿਆ। ਕੱਲ ਮੈਨੂੰ ਪਤਾ ਲੱਗਿਆ ਵੀ ਤੇਰੇ ਘਰ ਨੂੰ ਬਾਹ ਲੱਗ ਗਈ ਆਈ। ਉਸ ਆਖੇ ਲਾਲ ਕੋਈ ਮਸਲਾ ਨਹੀਂ, ਠੀਕ ਆ ਵੜਾ ਤਾਂ ਰੋਟੀ ਦਾ ਟਾਈਮ ਆਈ। ਉਹ ਜੀ ਟੁਕੁਰੀ ਗਿਨ ਆਇਆ ਉਹਦੇ ਅਗਵਾਨ ਰੱਖਿਆ, ਉਸ ਪੁੱਛਿਆ ਲਾਲਾ ਇਹ ਦੱਸ ਬਈ ਬਾਹ ਲੱਗੀ ਕਿਵੇਂ ਤੇ ਮਿਸਮੀ ਕਿਵੇਂ। ਉਸ ਆਖੇ ਲਾਲਾ ਲੱਗੀ ਤਾਂ ਮਹੀਨਾ ਪਹਿਲੇ ਆਈ, ਘੰਟੇ ਡੂ ਬਾਅਦ ਮਿਸਮ ਕਹੀ, ਜਿਹੜੀ ਮੇਰੇ ਜੇਬਨ ਲੱਗੀ ਖੇਲੀਏ ਪਤਾ ਨਹੀਂ ਕਦਾਂ ਮਿਸਮ ਸੀ। ਇਹ ਉਸੇ ਕਨਸੈਪਟ 'ਚ ਹੈ ਦੋਸੇ ਦੀ ਬੱਕਰੀ ਕਿ ਕਲਚਰ ਹੈ ਸਾਡੇ ਵਸਬੇ ਦਾ, ਹਰ ਵਾਂਢੇ ਢੋਕ ਤੇ ਕਸਬੇ ਦਾ, ਇੱਕ ਬੈ ਦਾ ਦਰਦ ਵੰਡੇਂਦੇ ਹਾਂ, ਦੁੱਖ ਸੁੱਖ ਤੇ ਆਉਂਦੇ ਵੇਂਦੇ ਹਾਂ। ਇਹ ਵਾਕਿਆ ਵੀ ਇਸੇ ਵਸਬੇ ਦੇ ਮੀਆਂ ਵਾਲੀ ਦੇ ਇੱਕ ਕਸਬੇ ਦੇ ਫਿੱਟੀ ਬੱਕਰੀ ਲਾਲੇ ਦੋਸੇ ਦੀ, ਫਿੱਟੀ ਬੱਕਰੀ ਲਾਲੇ ਦੋਸੇ ਦੀ, ਮਾੜੀ ਕਿਸਮਤ ਵਾਲੇ ਦੋਸੇ ਦੀ। ਦੋਸਾ ਪਿਆਰ ਪਰੀਤ ਦਾ ਬੰਦਾ ਹਾਈ, ਡਾਡਾ ਰਾਹ ਤੇ ਰੀਤ ਦਾ ਬੰਦਾ ਹਾਈ, ਖਿਲਕਤ ਅਫਸੋਸ ਤੇ ਆਉਂਦੀ ਰਹੀ, ਚਾਹ ਪੀਂਦੀ ਰੋਟੀਆਂ ਖਾਂਦੀ ਰਹੀ। ਅਸਤਸ ਤੇ ਪੈਸੇ ਲੱਗਦੇ ਰਹੇ, ਭੱਜ ਨਸ ਤੇ ਪੈਸੇ ਲੱਗਦੇ ਰਹੇ, ਦਿਲ ਖਰਚੀ ਜੜਨ ਬੇਤਾਬ ਕੀਤਾ, ਲਾਲੇ ਦੋਸੇ ਤੱਡਣ ਹਿਸਾਬ ਕੀਤਾ। ਬਸ ਯਾਰੋ ਬੱਕਰੀ 7-8 ਹਜ਼ਾਰ ਦੀ ਆਈ, ਬੜੀ ਪਾਲੀ ਲਾਦ ਤੇ ਪਿਆਰ ਦੀ ਆਈ, ਅਫਸੋਸ ਤੇ ਆਵਣ ਵਾਲਾਂ ਦੀ, ਚਾਚੇ ਮਾਮੇ ਤੇ ਲਾਲਾਂ ਦੀ, ਅਸਤਸ ਤੇ 16 ਹਜ਼ਾਰ ਗਿਆ। ਇਹ ਖਰਚਾ ਤੇ ਮੈਨੂੰ ਮਾਰ ਗਿਆ। ਇਸੇ ਖਿਆਲ ਵਿੱਚ ਦੋਸਾ ਬੈਠਾ ਆਈ, ਜਾਂ ਤੱਲੇ ਬੁਕੈਣ ਦੇ ਲੇਟਾ ਆਈ, ਕੈਂ ਬਾਹਰ ਬੂਹੇ ਤੇ ਲਾ ਮਾਰਾ, ਜਲਦੀ 'ਚ ਆਵਾਜ਼ ਵਲਾ ਮਾਰਾ, ਆ ਬੱਕਰੀ ਆਣ ਸੰਭਾਲ ਫਿਰਾ, ਘਿਨ ਪੇਲੂ ਸਿਆਣ ਸੰਭਾਲ ਫਿਰਾ, ਖੁਸ਼ ਬੱਕਰੀ ਲੱਭਣ ਤੇ ਵਾਂਢੀ ਆਈ, ਖੱਲਾ ਬੂਹੇ ਤੇ ਤਾਜ ਗਵਾਂਢੀ ਆਈ, ਆਖਾ ਦੋਸੇ ਬੱਕਰੀ ਮੇਰੀ ਨਹੀਂ, ਆਖਾ ਦੋਸੇ ਬੱਕਰੀ ਮੇਦੀ ਨਹੀਂ, ਤਾਜ ਆਖਾ ਕਿੰਨੀ ਤੇਰੀ ਨਹੀਂ। ਸਿੰਘ ਦੇਖੋ ਸੀ, ਰੰਗ ਦੇਖੋ ਸੀ, ਚਾਲ ਚੱਲਣ ਦੇ ਢੰਗ ਦੇਖੋ ਸੀ, ਬੁੱਤ ਦੇਖੋ ਸੀ, ਜੋ ਬੰਨ ਦੇਖੋ ਸੀ, ਦੁੱਧ ਨਾਲ ਭਰੇ ਹੋਏ ਥਾਂ ਦੇਖੋ ਸੀ, ਤੇਰੀ ਬੱਕਰੀ ਨੂੰ ਪਹਿਚਾਣਦਾ ਹਾਂ, ਉਹਦੇ ਸਾਰੇ ਲੱਛਣ ਜਾਣਦਾ ਹਾਂ, ਘਾਹ ਆਪਣੇ ਚੂ ਰੋਜ਼ ਵਲੇਂਦਾ ਹਮ, ਜਿਹੜਾ ਤੇਰੇ ਨਾਲ ਕਰੇਂਦਾ ਹਮ, ਬਹੁ ਡੋਟੀ ਤੇ ਬਹੁ ਤੱਕੜੀ ਏ, ਇਹ ਬੱਕਰੀ ਤੇਰੀ ਬੱਕਰੀ ਏ। ਖੈਰੇ ਦੇ ਅਜੁੜੀ ਚੂ ਗੋਲ ਆਉਂਦੀ, ਉਹ ਨੱਪ ਬੱਕਰੀ ਤੇਰੇ ਕੋਲ ਆਉਂਦੀ, ਤੂੰ ਆਦੈ ਬੱਕਰੀ ਮੇਦੀ ਨਹੀਂ, ਵਤ ਸ਼ਾਰਦੀ ਏ ਜੋ ਤੇਰੀ ਨਹੀਂ, ਆਖਾ ਦੋਸੇ ਬੱਕਰੀ ਮੇਦੀ ਨਹੀਂ, ਵਤ ਸ਼ਾਰਦੀ ਏ ਜੋ ਤੇਰੀ ਨਹੀਂ। ਭੁੱਲ ਗਿਆ ਯਾਰ, ਤਾਜ ਆਖਾ ਇੰਜ ਨਾ ਨਸ ਦੋਸਾ, ਗੱਲ ਵਿਚਲੀ ਮੈਨੂੰ ਦੱਸ ਦੋਸਾ, ਤਾਜ ਆਖਾ ਬਹੁ ਡੋਟੀ ਤੇ ਬਹੁ ਤੱਕੜੀ ਏ, ਬੱਕਰੀ ਤੇਰੀ ਬੱਕਰੀ ਏ, ਖੈਰੇ ਦੇ ਅਜੂੜੀ ਚ ਗੋਲ ਆਉਂਦੀ, ਨੱਪ ਬੱਕਰੀ ਤੇਰੇ ਕੋਲ ਆਉਂਦੀ, ਆਖਾ ਦੋਸੇ ਮੇਦੀ ਹੋਵੇ ਤਾਂ, ਬੱਕਰੀ ਤੇ ਜ਼ੇਨ ਖਲੋਵੇ ਤਾਂ, ਤਾਜ ਆਖਾ ਇੰਜ ਨਾ ਨਸ ਦੋਸਾ, ਗੱਲ ਵਿਚਲੀ ਮੈਨੂੰ ਦੱਸ ਦੋਸਾ, ਪਿਆ ਕਰਦਾ ਤੂੰ ਫਨਕਾਰੀ ਏ, ਕਿਉਂ ਬੱਕਰੀ ਤੂੰ ਇਨਕਾਰੀ ਏ, ਦੱਸਾ ਦੋਸੇ ਕਿਉਂ ਇਨਕਾਰੀ ਆ, ਪਿਆ ਕਰਦਾ ਕਿਉਂ ਫਨਕਾਰੀ ਆ, ਉਹ ਗੱਲ ਵਿਚਲੀ ਤੈਨੂੰ ਕੇ ਦੱਸਾਂ, ਇਹਦੇ ਲੱਭਣ ਤੇ ਰੋਵਾਂ ਜਾਂ ਹੱਸਾਂ, ਪੇਲੂ ਫਿੱਟੀ ਤਾਂ 16 ਹਜ਼ਾਰ ਗਿਆ, ਉਹ ਖਰਚਾ ਮੈਨੂੰ ਮਾਰ ਗਿਆ, ਇਹਦੇ ਲੱਭਣ ਤੇ ਘੋੜੇ ਖਾਤਾ, ਸੁਣ ਸੰਗੀ ਦਿਉਣ ਮੁਬਾਰਕਾਂ ਵਾਤਾ ਸੁਣ, ਇਹਦੇ ਲੱਭਣ ਤੇ ਘੋੜੇ ਘਾਤਾ, ਸੁਣ ਸੰਗੀ ਦਿਉਣ ਮੁਬਾਰਕਾਂ ਵਾਤਾ, ਸੁਣ ਬਣ ਬੱਕਰੀ ਮੈਂ ਕਣ ਮੰਝ ਪੋਸੀ, ਉਹ ਮੈਨੂੰ ਗਾਂ ਤੂੰ ਮਾਂਗੀ ਮੰਝ ਪੋਸੀ, ਭਾਵੇਂ ਕੀਮਤੀ ਜਿਹੜੀ ਹੋਵੇ ਪਈ, ਤਾਜ਼ਾ ਬੱਕਰੀ ਤੇਰੀ ਹੋਵੇ ਪਈ। ਇਹ ਰੰਗ ਵੀ ਆਖਰੀ ਨਜ਼ਮ ਵੱਧ ਮਹਿਮਾਨਾਂ ਨੂੰ ਸੁਣਨਾ ਹੈ। ਇਹ ਵੈਸੇ ਬਹੁਤ ਅੱਛਾ ਕੀਤਾ ਨੇ ਕਿ ਇਸ ਦਫ਼ਾ ਮੁਖਤਸਰ ਹੈ ਕਿ ਸਾਨੂੰ ਮਹਿਮਾਨਾਂ ਨੂੰ ਸੁਣਨ ਦਾ ਮੌਕਾ ਮਿਲ ਸੀ। ਇਹ ਜੀ ਨੂੰਹ ਤੇ ਸੱਸ ਨਜ਼ਮ ਵੀ ਤੁਹਾਨੂੰ ਸੁਣਾਈ ਵੀ ਜਾਂ ਜ਼ਿੰਦਗੀ ਦੇ ਮੇਲੇ ਨੇ ਕਿ ਇਹ ਰੰਗ ਵੀ ਆਪਣੇ ਵਸਬੇ ਦੇ, ਹਰ ਵਾਂਢੇ ਡੋਕ ਤੇ ਕਸਬੇ ਦੇ, ਦੇਖੋ ਟੋਟੇ ਟੋਟੇ ਵੰਗ ਥੀਂਦੀ, ਮਿੱਠ ਪਿਆਰ ਤੂੰ ਬਾਅਦ ਵਿੱਚ ਜੰਗ ਥੀਂਦੀ। ਇਹ ਕਿੱਸਾ ਨੋਹ ਤੇ ਸੱਸ ਵਾਲਾ ਹੈ, ਜ਼ਰਾ ਗੌਰ ਕਰਾਏ ਬੜੀ ਚੱਸ ਵਾਲਾ ਹੈ, ਪੂਰਾ ਪੁੱਤਰ ਜਵਾਨੀ ਨਹੀਂ ਚੜਦਾ, ਜੇ ਨਾਵੀਂ ਪਾਸ ਵੀ ਨਹੀਂ ਕਰਦਾ, ਮਾਂ ਲੱਗਦੀ ਹੈ ਨੋਹ ਦੀ ਗੋਲ ਦੇ ਵਿੱਚ, ਰਿਸ਼ਤੇ ਨਾਤਾਂ ਦੀ ਫੋਲ ਦੇ ਵਿੱਚ, ਘਰ ਘਰ ਵਿੱਚ ਨਜ਼ਰ ਫਿਰੇਂਦੀ ਹੈ, ਦਿਲ ਵਿੱਚ ਅੰਦਾਜ਼ੇ ਲੈਂਦੀ ਹੈ, ਕਿੱਥੇ ਦਾਜ ਜ਼ਿਆਦਾ ਹੋਵਣਾ ਹੈ, ਕਿਹੜੇ ਘਰ ਗੁਰਬਤ ਦਾ ਰੋਵਣਾ ਹੈ,
ਕਿਹੜੀ ਛੇਰ ਦੀ ਸੋਹਣੀ ਜਵਾਨੀ ਏ, ਕਿਹੜੀ ਬੋਬਾ ਕੰਬਲੀ ਸਿਆਣੀ ਏ, ਕਿਹੜੀ ਕਣਕ ਰੰਗੀ ਕਿਹੜੀ ਸਾਂਵਲੀ ਏ, ਕਿਹੜੀ ਗੋਰੀ ਚਿੱਟੀ ਮਨ ਭਾਵਲੀ ਏ। ਜਿੱਦਾਂ ਜ਼ੇਹਨ ਚ ਸ਼ਰਮ ਬਲਾ ਗਿੰਦੀ, ਘਰ ਵਾਲੇ ਨੂੰ ਲੈਣ ਤੇ ਲਾ ਗਿੰਦੀ, ਕੋਈ ਜੋ ਆਖੇ ਨਾ ਡਰਨਾ ਏ, ਇਸੇ ਘਰ ਵਿੱਚ ਰਿਸ਼ਤਾ ਕਰਨਾ ਹੈ, ਜਗ ਨੂੰ ਦਿਖਲਾ ਕੇ ਆਣਨੀ ਏ, ਇਹ ਮੈਂ ਪਰਨਾ ਕੇ ਆਣਨੀ ਏ। ਲੱਗ ਵੇਂਦੀ ਫੇਰੇ ਲਾਵਣ ਤੇ, ਘਰ ਛੇਰ ਦੇ ਦੇਰੇ ਲਾਵਣ ਤੇ, ਜਿੱਦਾਂ ਚੱਪਲ ਮਾਸੀ ਦੇ ਗਸ ਵੇਂਦੇ, ਛੋਦੇ ਮਾਂ ਪਿਓ ਛੇਰ ਦੇ ਫਸ ਵੇਂਦੇ, ਬਿਲ ਆਖਿਰ ਹਾ ਕਰਵਾ ਗਿੰਦੀ, ਮਾਸੀ ਆਪਣੀ ਮਨਵਾ ਗਿੰਦੀ। ਵਤ ਪੁੱਤਰ ਨੂੰ ਚਾਹ ਮੰਗਵੇਂਦੀ ਏ, ਰਜ ਰਜ ਖਰਚੇ ਕਰਵੇਂਦੀ ਏ, ਜਿੱਦਾਂ ਹਾ ਕਰਵਾ ਕੇ ਵਲਦੀ ਏ, ਮੰਗਣੀ ਪਲਵਾ ਕੇ ਵਲਦੀ ਏ, ਵਤ ਦੇਂਦੀ ਏ ਹਾਲ ਗਵਾਂਢੋਂ ਨੂੰ, ਗਣਵੇਂਦੀ ਏ ਮਾਲ ਗਵਾਂਢੋਂ ਨੂੰ, ਇੱਕ ਇੱਕ ਗਾਣਾ ਗਣਵੇਂਦੀ ਏ, ਸੋਨੇ ਦੇ ਵਜ਼ਨ ਦੱਸੇਂਦੀ ਏ, ਗਣਵੇਂਦੀ ਏ ਮਾਲ ਗਵਾਂਢੋਂ ਨੂੰ, ਇੰਨੇ ਦੇਂਦੀ ਏ ਹਾਲ ਗਵਾਂਢੋਂ ਨੂੰ, ਥੀ ਗਈ ਹਿਮ ਸ਼ਰਮ ਦੀ ਹਾ ਦੇ ਦੇ, ਘਰ ਗੋਲ ਗਿਦਮ ਵਾਹ ਵਾਹ ਦੇ ਦੇ, ਨਹੀਂ ਛੇਰ ਨੂੰ ਲੱਭਦੀ ਝਾ ਮੈਂ ਕਣ ਘਿਨਾਈਏ, ਬਿਸਕੁਟ ਚਾਹ ਮੈਂ ਕਣ, ਮੈਨੂੰ ਖੁਰਸੀ ਤੇ ਬਲਵਾਇਆ ਹਿਸ, ਨਾਲੇ ਘਰ ਦਾ ਹਾਲ ਵੀ ਚਾਇਆ ਹਿਸ, ਮੈਨੂੰ ਜੀ ਜੀ ਕਰਦੀ ਥੱਕਦੀ ਨਹੀਂ, ਉੱਕਾ ਪੇਰ ਜ਼ਮੀਨ ਤੇ ਰੱਖਦੀ ਨਹੀਂ, ਬਹੁ ਸੋਹਣੀ ਤੇ ਡੈਡੀ ਸਾਪਤੀ ਏ, ਮਨਮੋਹਣੀ ਤੇ ਡੈਡੀ ਸਾਪਤੀ ਏ, ਹੇ ਛੋਟੀ ਚਾਰ ਫਿਰਾਵਾਂ ਤੂੰ ਬਹੁ ਮਿਲਦਸ ਪਿਆਰ ਫਿਰਾਵਾਂ, ਤੂੰ ਬਹੁ ਸੌਖੇ ਘਰ ਦੀ ਛੇਰ ਲਭੀਮ, ਨਿੰਮ ਦੇ ਦੇ ਕੀਤੀ ਦੇਰ ਲਭੀਮ, ਨੋ ਇਹਾ ਬਣੇ ਸਾਂ ਸੋਚ ਗਿਦਮ, ਸੜਦਾਂ ਕੁ ਸੜੇ ਸਾਂ ਸੋਚ ਗਿਦਮ। ਅੱਗੂ ਜੀ ਅਸਲ ਕਹਾਣੀ ਹੁਣ ਸ਼ੁਰੂ ਥੀਂਦੀ ਪਈ ਏ। ਕੁਝ ਅਰਸਾ ਤਿਆਰੀ ਚਲਦੀ ਏ, ਦੋਏ ਘਰਾਂ ਚ ਮੂੰਹ ਮਾਰੀ ਚਲਦੀ ਏ, ਬਿਲ ਆਖਿਰ ਸ਼ਾਦੀ ਥੀ ਵੇਂਦੀ, ਖਾਨਾ ਆਬਾਦੀ ਥੀ ਵੇਂਦੀ, ਜਿੱਦਾਂ ਥੋੜਾ ਅਰਸਾ ਲੰਘ ਵੇਂਦੇ, ਮੱਚ ਘਰ ਦੇ ਵਿੱਚ ਜੜ ਜੰਗ ਵੇਂਦੇ, ਰੰਗ ਸੱਸ ਦੇ ਓਪਰੇ ਥੀ ਵੇਨੇ, ਨੋ ਦੇਵੀ ਢੰਗ ਬਦਲੀ ਵੇਨੇ, ਨੋ ਸੱਸ ਵਤ ਸ਼ਾਰ ਸੁਣੇਂਦੀਆਂ ਹਨ, ਰਜ ਰਜ ਕੇ ਲੋਕ ਹੱਸੇਂਦੀਆਂ ਹਨ, ਮਾਸੀ ਦੀ ਸਿਰ ਤੇ ਬਾਂਹ ਆਉਂਦੀ, ਬਸ ਵਿਹੜੇ ਵਿੱਚ ਕਾਂ ਕਾਂ ਆਉਂਦੀ, ਉਹ ਮਾਸੀ ਵਤ ਫਰਮੈਂਦੀ ਏ, ਉਹ ਮਾਸੀ ਵਤ ਫਰਮੈਂਦੀ ਏ, ਤੈਂ ਮੈਨੂੰ ਦੁੱਖੜੇ ਦੇਂਦੀ ਏ, ਵਣ ਦੇ ਦੇ ਮੇਰੇ ਹਾਲ ਨਾ ਪੁੱਛ, ਜਿਹੜੀ ਥੀਂਦੀ ਪਈ ਮੇਰੇ ਨਾਲ ਨਾ ਪੁੱਛ, ਹੁੰਦੇ ਪੱਤੇ ਜੋ ਬਾਰਾਂ ਤਾਲੀ ਦੇ, ਉਤੂ ਗੋਰੀ ਅੰਦਰੂ ਕਾਲੀ ਦੇ, ਇਹਦੇ ਬੂਹੇ ਤੇ ਜੁੱਤੀ ਮਰੇਂਦੀ ਨਹੀਂ, ਇੱਥੇ ਪੁੱਤਰ ਕਿੱਦਾਂ ਹੀ ਪਰਨੇਂਦੀ ਨਹੀਂ, ਚੌਂਦੀਆਂ ਚ ਘੋਲ ਕੇ ਪੀਤਾ ਇਸ, ਮੇਰਾ ਪੁੱਤਰ ਚ ਆਪਣਾ ਕੀਤਾ ਇਸ, ਜਿਵੇਂ ਤਿੱਤਰ ਲਵੀਂਦਾ ਸੀਟੀ ਤੇ, ਵੱਲ ਵੱਲ ਉਬਰੀਂਦਾ ਸੀਟੀ ਤੇ, ਜਿਵੇਂ ਤਿੱਤਰ ਲਵੀਂਦਾ ਸੀਟੀ ਤੇ, ਵੱਲ ਵੱਲ ਉਬਰੀਂਦਾ ਸੀਟੀ ਤੇ, ਇਹ ਜੇ ਤਾਵੀਜ਼ ਪਵਾਈ ਵਧੀ ਸੋ ਪਿੱਛੂ ਲੈ ਲੈ ਵਾਂਗੂ ਲਾਈ ਵਧੀ, ਉਹ ਜਿਹਦੇ ਤੁਰੇਂਦੀ ਤੁਰ ਪਾਉਂਦਾ, ਜਿਹਦੇ ਵਾਗ ਮੁੜੇਂਦੀ ਮੁੜ ਪਾਉਂਦਾ, ਜਿਹੜਾ ਪੇਰ ਘੁੱਟੇ ਨਾ ਥੱਕਦਾ ਨਹੀਂ, ਉਹ ਮੇਰੀ ਖਿਦਮਤ ਕਰ ਕਰ ਅੱਕਦਾ ਨਹੀਂ, ਪਈ ਜੋ ਆਖਾਂ ਗਵਲੇਂਦਾ ਨਹੀਂ, ਮੰਨ ਕੇ ਰੰਦੀ ਉਬਰੇਂਦਾ ਨਹੀਂ, ਔਰ ਘਰ ਖੁਫੀਆ ਲਿਫਾਫੇ ਆਉਂਦੇ ਹਨ, ਲੁਗੇ ਰਨ ਮਸਾਲਾ ਖਾਂਦੇ ਹਨ, ਉਹ ਨਹੀਂ ਪੁੱਛਦਾ ਤਸੀ ਕਿ ਭੁੱਖੀ ਪਈ, ਉਹ ਅੰਮਾ ਖੁਸ਼ ਪਈ ਏ ਕਿ ਦੁਖੀ ਪਈ ਏ, ਪਿੱਛੇ ਰਨ ਦੇ ਮੂਡ ਬਣਾਈ ਰਾਂਦਾ, ਮੇਰਾ ਹਾਂ ਪੁੱਤਰ ਕੁਲ ਕਾਈ ਰਾਂਦਾ, ਉੱਥੇ ਕੋਈ ਨਹੀਂ ਆਦਾ ਵਣ ਮਾਸੀ, ਨਾ ਸੁੱਚੂ ਬਚੜੀ ਬਣ ਮਾਸੀ, ਜਿਹੜੀ ਸੁਗੜ ਤੇ ਰੂਪ ਦੀ ਰਾਣੀ ਆਈ, ਪਰ ਨਿਉਣ ਤੂੰ ਪੇਲੇ ਸਿਆਣੀ ਆਈ, ਆਈ ਭਾ ਕਣ ਚੁੱਲ੍ਹੇ ਦੀ ਸਹਿਣ ਬਣੀ, ਤੇਰੇ ਘਰ ਆ ਕੇ ਕਿਵੇਂ ਡੈਣ ਬਣੀ। ਸ਼ੁਕਰੀਆ ਜੀ। یہ تھے جناب نذیر یاد صاحب، ہمیشہ کی طرح اپنی خوبصورت مزاحیہ نظمیں سنا رہے تھے۔